ਮੈਂ ਪਹਿਲਾਂ ਵੀ ਬਹੁਤ ਸੈਂਟਰ ਵਿਜ਼ਿਟ ਕੀਤੇ ਪਰ ਉੱਥੋਂ ਦਾ ਇਨਵਾਇਰਮੈਂਟ ਅਤੇ ਟੀਚਰ ਮੈਨੂੰ ਨਹੀਂ ਵਧੀਆ ਲੱਗੇ ਸੀ। ਪੀ ਐੱਚ ਡੀ ਕੁਆਲੀਫਾਈਡ ਟੀਚਰ ਨੇ ਜੋ ਮੇਰੀਆਂ ਪ੍ਰੋਬਲਮਸ ਨੂੰ ਬਹੁਤ ਵਧੀਆ ਸਮਝਾਉਂਦੇ ਸੀ ਅਤੇ ਇੱਥੋਂ ਦਾ ਇਨਵਾਇਰਮੈਂਟ ਬਹੁਤ ਹੀ ਪੋਜ਼ਿਟਿਵ ਸੀ। ਅਸੀਂ ਡੈਫੀਨੇਟਲੀ ਪਹਿਲੇ 7 ਦਿਨ ਮੈਨੂੰ ਸਟ੍ਰੈਟਜੀ ਕਲਾਸ ਦੇ ਵਿੱਚ ਮਿਲੀਆਂ ਜਿਸ ਵਿੱਚ ਮੈਨੂੰ ਇਕੱਲੀ ਇਕੱਲੀ ਚੀਜ਼ ਬਾਰੇ ਦੱਸਿਆ ਗਿਆ ਕਿ ਕਿਵੇਂ ਕਿਹੜੀ ਚੀਜ਼ ਕਿਵੇਂ ਸੋਲਵ ਕਰਨੀ ਹੈ ਅਤੇ ਜਿਸ ਨੇ ਮੇਰੀ ਬਹੁਤ ਹੈਲਪ ਕੀਤੀ। ਅਸੀਂ ਤੁਹਾਨੂੰ ਪਹਿਲਾਂ ਤਿਆਰ ਕਰਾਂਗੇ ਪ੍ਰੋਪਰਲੀ ਆਇਲਸ ਵਾਸਤੇ, ਉਹਦੇ ਕਿਸ ਤਰ੍ਹਾਂ ਦੇ ਕੁਐਸਚਨ ਨੂੰ ਕਿਵੇਂ ਡੀਲ ਕਰਨਾ, ਫਿਰ ਤੁਹਾਨੂੰ ਅਸੀਂ ਰੈਗੂਲਰ ਕਲਾਸਿਸ ਦੇ ਵਿੱਚ ਅਪਲਾਈ ਭੇਜਾਂਗੇ ਤਾਂ ਕਿ ਤੁਸੀਂ ਅੱਛੇ ਸਕੋਰ ਲੈ ਸਕੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਲਵਪ੍ਰੀਤ ਵਰਮਾ ਵਿਨਿਓਰ ਇੰਗਲਿਸ਼ ਐਂਡ ਕੰਸਲਟੈਂਸੀ ਜਗਰਾਓਂ ਤੋਂ। ਅੱਜ ਇੱਕ ਹੋਰ ਖੁਸ਼ਖਬਰੀ ਹੈ ਜੀ, ਪੁਸ਼ਪਿੰਦਰ ਸਿੰਘ ਧਾਲੀਵਾਲ ਚਚਰਾੜੀ ਪਿੰਡ ਤੋਂ, ਜਿਨ੍ਹਾਂ ਦਾ ਰਿਜ਼ਲਟ ਸਾਡੇ ਸੈਂਟਰ 'ਤੇ ਬਹੁਤ ਅੱਛਾ ਰਿਜ਼ਲਟ ਆਇਆ ਜੀ। ਓਵਰਆਲ ਅਗਰ ਤੁਸੀਂ ਦੇਖੋ ਇਹਨਾਂ ਦੇ 6.5 ਓਵਰਆਲ ਹੈ ਐਂਡ ਲਿਸਨਿੰਗ 7, ਰੀਡਿੰਗ 6.5, ਰਾਈਟਿੰਗ 6.5 ਐਂਡ ਸਪੀਕਿੰਗ 6.5। ਅਮੇਜ਼ਿੰਗ ਰਿਜ਼ਲਟ। ਐਂਡ ਅਸੀਂ ਪੁਸ਼ਪਿੰਦਰ ਨੂੰ ਪੁੱਛਾਂਗੇ ਜੀ ਇਹਨਾਂ ਦਾ ਐਕਸਪੀਰੀਅੰਸ ਵਿਨਿਓਰ ਇੰਗਲਿਸ਼ ਨਾਲ ਕਿੱਦਾਂ ਦਾ ਰਿਹਾ। ਪੁਸ਼ਪਿੰਦਰ, ਕਿੱਦਾਂ ਦੀ ਟ੍ਰੇਨਿੰਗ ਤੁਸੀਂ ਸਾਡੇ ਫੀਲ ਕੀਤੀ ਵਿਨਿਓਰ ਇੰਗਲਿਸ਼? ਹਾਂਜੀ, ਮੈਂ ਪਹਿਲਾਂ ਵੀ ਬਹੁਤ ਸੈਂਟਰ ਵਿਜ਼ਿਟ ਕੀਤੇ ਪਰ ਉੱਥੋਂ ਦਾ ਇਨਵਾਇਰਮੈਂਟ ਅਤੇ ਟੀਚਰ ਮੈਨੂੰ ਨਹੀਂ ਵਧੀਆ ਲੱਗੇ। ਪਰ ਜਦੋਂ ਮੈਂ ਵਿਨਿਓਰ ਇੰਗਲਿਸ਼ ਇੰਸਟੀਟਿਊਟ ਵਿਜ਼ਿਟ ਕੀਤਾ, ਇੱਥੇ ਪੀ ਐੱਚ ਡੀ ਕੁਆਲੀਫਾਈਡ ਟੀਚਰ ਨੇ ਜੋ ਮੇਰੀਆਂ ਪ੍ਰੋਬਲਮਸ ਨੂੰ ਬਹੁਤ ਵਧੀਆ ਸਮਝਾਉਂਦੇ ਸੀ ਅਤੇ ਇੱਥੋਂ ਦਾ ਇਨਵਾਇਰਮੈਂਟ ਬਹੁਤ ਹੀ ਪੋਜ਼ਿਟਿਵ ਸੀ, ਜਿਸ ਕਰਕੇ ਮੇਰਾ ਇੰਨਾ ਵਧੀਆ ਸਕੋਰ ਆ ਸਕੇ। ਸੋ ਜਿਸ ਤਰ੍ਹਾਂ ਰੀਡਿੰਗ ਦੇ ਵਿੱਚ ਤੁਸੀਂ ਵੀਕ ਸੀਗੇ, ਇੱਥੇ ਆ ਕੇ ਕਾਫੀ ਇੰਪਰੂਵਮੈਂਟ ਹੋਈ ਤੁਹਾਡੀ ਰੀਡਿੰਗ? ਯੈਸ ਸਰ, ਜਿਹੜੇ ਟ੍ਰੇਨਰ ਸੀਗੇ ਉਹ ਮੈਨੂੰ ਦੱਸਦੇ ਸੀ ਕਿ ਮੈਂ ਆਪਣੀ ਪ੍ਰੋਬਲਮਸ ਨੂੰ ਰੀਡਿੰਗਸ 'ਚ ਸੋਲਵ ਕਰ ਸਕਦਾ, ਇਕੱਲੇ ਇਕੱਲੇ ਟਿਪਸ ਦਿੱਤੀਆਂ ਉਹਨਾਂ ਨੇ ਅਤੇ ਜਿਸ ਕਰਕੇ ਮੇਰਾ ਸਕੋਰ ਵਧਿਆ। ਕੀ ਤੁਹਾਨੂੰ ਪਹਿਲਾਂ ਸਟ੍ਰੈਟਜੀ ਕਲਾਸਿਸ ਮਿਲੀਆਂ ਜਿਹੜੀਆਂ ਅਸੀਂ ਐਕਸਕਲੂਸਿਵਲੀ ਪ੍ਰੋਵਾਈਡ ਕਰਦੇ ਹਾਂ? ਯੈਸ ਡੈਫੀਨੇਟਲੀ, ਪਹਿਲੇ 7 ਦਿਨ ਮੈਨੂੰ ਸਟ੍ਰੈਟਜੀ ਕਲਾਸ ਦੇ ਵਿੱਚ ਮਿਲੀਆਂ ਜਿਸ ਵਿੱਚ ਮੈਨੂੰ ਇਕੱਲੀ ਇਕੱਲੀ ਚੀਜ਼ ਬਾਰੇ ਦੱਸਿਆ ਗਿਆ ਕਿ ਕਿਵੇਂ ਕਿਹੜੀ ਚੀਜ਼ ਕਿਵੇਂ ਸੋਲਵ ਕਰਨੀ ਹੈ ਅਤੇ ਜਿਸ ਨੇ ਮੇਰੀ ਬਹੁਤ ਹੈਲਪ ਕੀਤੀ। ਸੋ ਮੈਂ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ, ਸਟ੍ਰੈਟਜੀ ਕਲਾਸਿਸ ਅਸੀਂ ਐਕਸਕਲੂਸਿਵਲੀ ਪ੍ਰੋਵਾਈਡ ਕਰ ਰਹੇ ਹਾਂ ਵਿਨਿਓਰ ਇੰਗਲਿਸ਼ 'ਤੇ, ਜਿਹਦੇ ਵਿੱਚ ਤੁਹਾਨੂੰ ਦੱਸਿਆ ਜਾਂਦਾ ਕਿਸ ਤਰ੍ਹਾਂ ਦਾ ਜਿਹੜਾ ਕੁਐਸਚਨ ਟਾਈਪ ਹੈ ਉਹਨੂੰ ਕਿਵੇਂ ਸੋਲਵ ਕਰਨਾ। 7 ਦਿਨ ਰੈਗੂਲਰ ਤੁਹਾਨੂੰ ਟਿਪਸ, ਟ੍ਰੇਨਿੰਗ ਔਰ ਗ੍ਰਾਮੈਟੀਕਲ ਜਿਹੜੀਆਂ ਮਿਸਟੇਕਸ ਹੈ ਤੁਹਾਡੀਆਂ ਉਹ ਇਰੈਡੀਕੇਟ ਕੀਤੀਆਂ ਜਾਂਦੀਆਂ, ਖਤਮ ਕੀਤੀਆਂ ਜਾਂਦੀਆਂ ਤਾਂ ਕਿ ਫਿਰ ਤੁਹਾਨੂੰ ਰੈਗੂਲਰ ਕਲਾਸ 'ਚ ਬਿਠਾਇਆ ਜਾਂਦਾ। ਇਸ ਨਾਲ ਕੀ ਹੁੰਦਾ ਕਿ ਤੁਹਾਨੂੰ ਅਗਰ ਫਰੈਸ਼ਰ ਕੋਈ ਸਟੂਡੈਂਟ ਹੈ ਉਹਨੂੰ ਇੱਕਦਮ ਅਸੀਂ ਪੁਰਾਣੀ ਕਲਾਸ 'ਚ ਬਿਠਾ ਦਈਏ ਤਾਂ ਨੈਚੁਰਲੀ ਉਹਦਾ ਰਿਜ਼ਲਟ ਨਹੀਂ ਆਏਗਾ, ਡੀਮੋਰਲਾਈਜ਼ ਹੋ ਜਾਏਗਾ। ਅਸੀਂ ਤੁਹਾਨੂੰ ਪਹਿਲਾਂ ਤਿਆਰ ਕਰਾਂਗੇ ਪ੍ਰੋਪਰਲੀ ਆਇਲਸ ਵਾਸਤੇ, ਉਹਦੇ ਕਿਸ ਤਰ੍ਹਾਂ ਦੇ ਕੁਐਸਚਨ ਨੂੰ ਕਿਵੇਂ ਡੀਲ ਕਰਨਾ, ਫਿਰ ਤੁਹਾਨੂੰ ਅਸੀਂ ਰੈਗੂਲਰ ਕਲਾਸਿਸ ਦੇ ਵਿੱਚ ਅਪਲਾਈ ਭੇਜਾਂਗੇ ਤਾਂ ਕਿ ਤੁਸੀਂ ਅੱਛੇ ਸਕੋਰ ਲੈ ਸਕੋ। ਪੁਸ਼ਪਿੰਦਰ, ਇੱਕ ਚੀਜ਼ ਲਾਸਟ ਮੈਂ ਪੁੱਛੂੰਗਾ ਕਿ ਕਿੱਦਾਂ ਦਾ ਇਨਵਾਇਰਮੈਂਟ ਆ ਸਾਡੇ ਸੈਂਟਰ ਦਾ, ਤੁਸੀਂ ਥੋੜ੍ਹਾ ਜਿਹਾ? ਯਸ, ਇਨਵਾਇਰਮੈਂਟ ਬਹੁਤ ਹੀ ਪੋਜ਼ਿਟਿਵ ਸੀ ਅਤੇ ਜਦੋਂ ਵੀ ਕਦੇ ਮੈਂ ਲੋਅ ਫੀਲ ਕਰਦਾ ਸੀ ਤਾਂ ਟੀਚਰਸ ਮੈਨੂੰ ਬਹੁਤ ਹੀ ਮੋਟੀਵੇਟ ਕਰਦੇ ਸੀਗੇ। ਅਤੇ ਜੇ ਤੁਸੀਂ ਆਪਣੇ ਬੈਂਡ ਰਿਕੁਆਇਰਮੈਂਟ ਲੈਣਾ ਚਾਹੁੰਦੇ ਹੋ ਤਾਂ ਪਲੀਜ਼ ਵਿਨਿਓਰ ਇੰਗਲਿਸ਼ ਵਿਜ਼ਿਟ ਕਰੋ। ਥੈਂਕ ਯੂ। ਥੈਂਕ ਯੂ ਸੋ ਮਚ ਐਂਡ ਮੁਬਾਰਕਾਂ। ਸੋ ਸਾਰੇ ਸਟੂਡੈਂਟਸ ਨੂੰ ਔਰ ਪੇਰੈਂਟਸ ਨੂੰ ਮੈਂ ਕਹੂੰਗਾ ਕਿ ਸਾਡੇ ਸੈਂਟਰ ਦੇ ਇੱਕ ਐਜੂਕੇਸ਼ਨਲ ਇਨਵਾਇਰਮੈਂਟ ਅਸੀਂ ਪ੍ਰੋਵਾਈਡ ਕਰਦੇ ਹਾਂ, ਕਿਉਂਕਿ ਪੀ ਐੱਚ ਡੀ ਇੰਗਲਿਸ਼ ਟ੍ਰੇਨਰ ਨੇ, ਹਾਈਲੀ ਕੁਆਲੀਫਾਈਡ ਸਟਾਫ ਹੈ, ਬਿਲਕੁਲ ਖਪਖਾਨਾ ਨਹੀਂ ਹੁੰਦਾ, ਬਹੁਤ ਸ਼ਾਂਤ ਇਨਵਾਇਰਮੈਂਟ ਹੈ। ਸਿਰਫ ਪੜ੍ਹਾਈ ਵਾਲੇ ਬੱਚੇ ਹੀ ਸਾਡੇ ਸੈਂਟਰ 'ਤੇ ਹੁੰਦੇ ਹੈ, ਕਿਉਂਕਿ ਸਾਡਾ ਫੋਕਸ ਹੈ ਕਿ ਤੁਸੀਂ ਆਓ, ਪੜ੍ਹੋ, ਪੜ੍ਹ ਕੇ ਅੱਛੇ ਬੈਂਡ ਲੈ ਕੇ ਤੁਹਾਡਾ ਅਸੀਂ ਫਰਦਰ ਵਿਦੇਸ਼ ਦੇ ਵਿੱਚ ਅਪਲਾਈ ਕਰੀਏ, ਤੁਸੀਂ ਆਪਣੇ ਸੁਪਨੇ ਸਾਕਾਰ ਕਰ ਸਕੋ। ਸੋ ਇਸ ਲਈ ਅੱਜ ਹੀ ਵਿਜ਼ਿਟ ਕਰੋ ਵਿਨਿਓਰ ਇੰਗਲਿਸ਼, ਰਾਏਕੋਟ ਰੋਡ ਓਪੋਜ਼ਿਟ ਸੋਨਾਲੀਕਾ ਟਰੈਕਟਰ ਏਜੰਸੀ ਜਗਰਾਓਂ, ਔਰ ਦਿੱਤੇ ਗਏ ਨੰਬਰਾਂ 'ਤੇ ਕਾਲ ਕਰੋ 7973160270। ਥੈਂਕ ਯੂ ਸੋ ਮਚ। ਥੈਂਕਸ।